केंद्र सरकार ने कुछ दिन पहला जो से कैदी जिन्हां दी सजावां पूरियां हो चुकियां ने उन्हां नूं रिहा करन दा फैसला सुनाया सी। उस विच एक नाम सी दविंदरपाल सिंह भुल्लर। दविंदरपाल सिंह भुल्लर ने एम एस विट्टा होरां ते हमला कीता सीगा और दविंदरपाल सिंह भुल्लर दे खिलाफ एम एस विट्टा सुप्रीम कोर्ट गए। सुप्रीम कोर्ट च स्टे तुसीं दवा दित्ती और हुण अकाली दल कह रही, एसजीपीसी डीएससीएमसी कह रही कि असीं भुल्लर दे पक्ष दे विच सुप्रीम कोर्ट जावांगे। जो स्टे दवाई गई है, जो सजा माफ की गई सी केंद्र सरकार वालों, तुसीं स्टे दवा दित्ती उसके खिलाफ जिहड़ा हुण अकाली दल की तैयारी कर रही है। देखो, एक गल बिल्कुल मैं साफ कहनी चाहना वा कि गुरुद्वारा प्रबंधक कमेटी होवे साडी सत्कारयोग है। गुरुद्वारा प्रबंधक कमेटी दिल्ली की होवे, इत्थों की होवे, चाहे वह अकालिया के नाल जुड़ी है, पर साडे लई उह सुप्रीम है। अकाल तख्त साहब साडे लई सुप्रीम है। मैं एक गल जरूर पुछनी चाहना गुरुद्वारा प्रबंधक कमेटी नूं कि जदों लुच्चा सौदा ने साडे गुरु गोबिंद सिंह सच्चे पातशाह कलगीधर महाराज का अपमान किया सी, तो उदों 8 साल पहला इस पापी सिख नूं गुरु महाराज ने सेवा जो भी मिली, जज्बात आए भी पंजाब च हुण अतवाद फिर आउण वाला, इंटैलीजेंस एजेंसियां होण जां पंजाब दीआं पोलिटिकल पार्टियां होण, मैं खुल के सामने आया, अज तक खड़े हैं, परिवारों नाल खड़े हैं, लड़ाई लड़ी, सदा मिलियां, गुरु महाराज ने सेवा दित्ती, जज ने चलो जो सजा सुनाई। उदों गुरुद्वारा प्रबंधक कमेटी नूं पुछना चाहुंदा उदों कोर्ट च क्यों नहीं गई, हुण उहनूं परोल ते छड्डण लगे। मैं विरोध किया गुरु महाराज की कृपा ने, पापी सिख ने विरोध किया, उहनूं परोल तो बाद नहीं आउण दित्ता, पता सी बाबे नूं कि बेटा आ गया छड्डू ना, इहनूं राह पाऊ। उदों गुरुद्वारा प्रबंधक केटी कमेटी क्यों ना आई। मैं एक चीज पुछना चाहुंदा, इह जिहड़ा साडे खून पसीने दा दसां नौवां दी कमाई दा जिहड़ा पैसा है, लोक विदेशां तों इत्थे आ के गुरु महाराज दे चरणां च अपना हिस्सा पाउंदे ने, लंगर लगदा, सेवा हुंदी है, उह धर्म प्रचार लई पैसा लोक दिंदे ने, उह लोकां दे लंगर लाउंदे ने, गुरु महाराज दा नां जपदे ने। बेगुनाहां दे कातल, मजलूमां नूं मारन वाले, जिन्हां ने मेरे नाल 35 बेगुनाह लोक शहीद कर दित्ते, जिन्हां ने 60 दे करीब आंदे जांदे लोकां नूं जख्मी कर दिता, मैनू अंगहीन कर दिता, उस कातल लई गुरुद्वारा प्रबंधक कमेटी आएगी। खून पसीने दा पैसा लोकां दा चढ़ावा वह हुण कातलां लई इस्तेमाल होगा, जबकि साडा इतिहास है, असीं मजलूमां दी रक्षा करदे हां। गुरु सच्चे पातशाह कौन सन? मजलूमां दी रक्षा कीती, मैं मजलूमां दी रक्षा कीती, मैं पंजाब नूं जिन्ना क मेरे तो हो सके अपना शरीर गवा के अद्धा हिस्सा, 2000 जवान शहीद होए, असीं पंजाब नूं अमन शांति दिता, मन्निया साडी राजनीतिक लोकां दीआं गलतियां नाल पंजाब तबाह होया, च कोई शक नहीं, असीं बच्चे सी उदों, अज सानूं होश आई है, ते हुण असीं राजनीतिक लोग फिर पंजाब दे विच अतवाद नूं फिर लियाणा चाहुंदे, इहो जिहे लोकां नूं असीं अग्गे करना चाहुंदे। मैं पुछना चाहुंदा मेरा कसूर की है? गुरुद्वारा प्रबंधक कमेटी मेरा कसूर कढ दे, पोलिटिकल पार्टियां मेरा कसूर कढ दे, भुल्लर नूं मैं मारिया सी किते, भुल्लर नूं मैं फसाया सी किते, जां पंजाब दे विच किसे नूं मैं मारिया होवे, जां पंजाब दे विच किसे नूं मैं जेल च कराया होवे, जां मैं पंजाब च किसे नाल बुरा कीता होवे, मैनूं तां बचपन च मेरे मां बाप ने इक्को गल सिखाई सी, साढ़े गुरु गोबिंद सिंह सच्चे पातशाह ने मजलूमां दी रक्षा लई सिख कौम सजाई सी। मैनूं तां उन्होंने भाई कन्हैया जिहड़ा इतिहास दस्सिया सी कि भाई कन्हैया जी तां दुश्मनां नूं भी पाणी पिआंदे सी, मैं तां इक पापी जिहा मिट्टी च रुलदा फिरदा जिहड़ा पापी सिख हाँ, मैं तां मजलूमां दी रक्षा कीती, खून 100-100 वारी कढ के उन्हां लोकां नूं दित्ता जिन्हां मजलूमां नूं इह मारदे सी। किड्डा चंगा लगेगा इन्हां नूं जदों सुप्रीम कोर्ट किते इह कह दे कि साडा तुहाडा धर्म मजलूमां दी रक्षा लई है, हिंदू होवे, मुसलमान होवे, सिख होवे, ईसाई होवे, ना कि बेगुनाह दे कातलां लई खड़ा होण लई है। ते तुसी बेगुनाह दे कातल लई जा रहे हो, जाओ, तुहानू आजादी है, मैनू कोई फर्क नहीं पैंदा। मेरा हुण इक्को मकसद है, ना भुल्लर मकसद है, ना कोई होर मकसद है, पोलिटिकल टैररिज्म नू एक्सपोज करना कि पंजाब दे विच 36,000 बेगुनाह दा खून क्यों बढ़िया, पंजाब च नौजवान मुंडे अतवादी क्यों बने, AK-47 क्यों फड़ियां, दिल्ली दे विच हिंदू लोकां दे हत्थ विच फड़ा के टायर ते सिख नौजवानां दे गलां दे विच पा के 84 दे दंगे क्यों होए, असीं जड़ तक तां जाण नूं तैयार नहीं वी 84 दे दंगे क्यों होए, पंजाब च अतवाद क्यों आया, ब्लू स्टार ऑपरेशन क्यों होया, इन्ने नौजवान क्यों मारे गए, इन्ने अतवादी क्यों मारे गए, उन्हां च कोई जान नहीं, इह साडे आदर्श ने। लेकिन अकाली दल तां इह कह रहे ना कि ਉਹਨਾਂ ਦੀ ਮਾਨਸਿਕ ਹਾਲਤ ਠੀਕ ਨਹੀਂ ਹੈ, ਸਜ਼ਾ ਪੂਰੀ ਹੋ ਚੁੱਕੀ ਹੈ ਔਰ ਇਸ ਕਰਕੇ ਜਿਹੜੀ ਸਜ਼ਾ ਪੂਰੀ ਹੋ ਚੁੱਕੀ, ਪਹਿਲਾਂ ਤਾਂ ਫਾਂਸੀ ਤੋਂ ਬਚਾ ਲਿਆ ਇਹਨੂੰ।
फिर इन्हू कहता दिमागी हालत खराब है तो सारे ड्रामे ने यही तो इनकुआरी सुप्रीम कोर्ट गए हैं। एने तो पोलिटिकल टैररिज्म एक्सपोज होना, विदेशों तो आया 35 करोड़ रुपया 50 करोड़ रुपये कपिल छिब्बल तुलसी वर्गे वकील किते, मैं तो नहीं यहोजे वकील कर सकता ना। तो यदा मतलब यह होया भी आओ बेगुनाह दे कतलेआम करो, पंजाब च खून दियां नदियां बहा दियो और उस तो बाद 10 साल बाद वोट बैंक की पॉलिटिक्स, आओ साडे सीने नाल लग जाओ। जिहड़ा लोकां दे चढ़ावे का पैसा, लंगर लाउण दा पैसा, धर्मिक प्रचार दा, धर्म नूं प्रफुल्लत करन दा पैसा, आओ कातलां लई लईए कि साडे गुरु महाराज सच्चे पातशाह ने यह संदेश दित्ता सी। उस वेले हालात कुछ होर सीगे, हुण अकाली दल कह रहे कि अजिहे कुछ नहीं है, केंद्र सरकार दा फैसला। केड़े हालात, केड़े हालात? मेरे हालात तुसीं कदी पुछे? ਤੁਸੀਂ ਕਦੀ ਪੁੱਛਿਆ? ਕਦੀ ਕਿਸੇ ਪੋਲੀਟੀਕਲ ਪਾਰਟੀ ਨੇ ਪੁੱਛਿਆ ਤੂੰ ਸਵੇਰੇ ਉੱਠਦਾ ਕਿਵੇਂ ਹੈ? ਤੂੰ ਬੈੱਡ ਨੂੰ ਫੜ ਕੇ ਉੱਠਦਾ? ਜਦੋਂ ਵਾਸ਼ਰੂਮ ਜਾਣਾ, ਜਦੋਂ ਤੂੰ ਨਹਾਉਣ ਜਾਣਾ, ਤੂੰ ਸਰੀਏ ਨੂੰ ਫੜ ਕੇ ਜਾਣਾ? ਜਦੋਂ ਤੂੰ ਆਪਣੇ ਕੱਪੜੇ ਬਦਲਦਾ, ਤੂੰ ਦੋ ਬੰਦਿਆਂ ਦਾ ਸਹਾਰਾ ਲੈਣਾ? ਜਦੋਂ ਤੂੰ ਗੱਡੀ 'ਚ ਬਹਿਣਾ, ਤੈਨੂੰ 3 ਬੰਦੇ ਸਹਾਰਾ ਦਿੰਦੇ? ਕਦੀ ਮੈਨੂੰ ਕਿਸੇ ਨੇ ਪੁੱਛਿਆ? ਅਕਾਲੀ ਦਲ ਤੁਸੀਂ ਕਹਿ ਰਹੇ ਵੋਟ ਬੈਂਕ ਲਈ ਇਹ ਕਰ ਰਹੀ ਹੈ, ਔਰ ਕਿਹੜੀ ਪਾਰਟੀ ਬਚੀ ਦੱਸੋ? ਆਮ ਪਾਰਟੀ ਬਚੀ? ਆਮ ਪਾਰਟੀ ਨੇ ਪੰਜਾਬ ਸ਼ਿਫਟ ਨਹੀਂ ਕੀਤਾ, ਕਾਂਗਰਸ ਨੇ ਪੰਜਾਬ 'ਚ ਸ਼ਿਫਟ ਨਹੀਂ ਕੀਤਾ, ਪੁਰਵਲ ਹਸਪਤਾਲ ਦੇ ਵਿੱਚ ਅਕਾਲੀ ਦਲ ਨਹੀਂ ਲੈ ਕੇ ਗਈ, ਅਮਰਿੰਦਰ ਸਿੰਘ ਨੇ ਉਹਨੂੰ ਛੱਡਣ ਲਈ ਲਿਖ ਕੇ ਨਹੀਂ ਭੇਜਿਆ? ਕਿਹੜੀ ਪੋਲੀਟੀਕਲ ਪਾਰਟੀ? ਇਹੀ ਚੀਜ਼ ਤਾਂ ਜਨਾਬ ਮੈਂ ਐਕਸਪੋਜ਼ ਕਰਨਾ ਕਿ ਪੋਲੀਟੀਕਲ ਟੈਰਰਿਜ਼ਮ ਕੀ ਹੁੰਦਾ, ਸਾਡੇ ਪੰਜਾਬ ਨੂੰ ਬਰਬਾਦ ਕਰਨਾ। ਸਾਡੇ ਤੁਹਾਨੂੰ ਕੀ ਲੱਗਦਾ ਪੋਲੀਟੀਕਲ ਟੈਰਰਿਜ਼ਮ ਕੀ ਹੈ? ਤੁਸੀਂ ਕਹਿ ਰਹੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਬਕਾਇਦਾ ਤੌਰ ਤੇ ਨਾਲ ਖੜੇ ਹੋ ਰਹੇ ਹੈ ਅਕਾਲੀ ਦਲ ਨਾਲ? ਮੇਰੇ ਤੇ ਕੋਈ ਫਰਕ ਨਹੀਂ, ਮੈਂ ਘਬਰਾਉਣ ਵਾਲੇ ਬੰਦਿਆਂ 'ਚ ਜਿੰਨੀ ਧਮਕੀ ਦੇਣਗੇ, ਜਿੰਨੀ ਫੇਸਬੁੱਕਾਂ ਤੇ ਧਮਕੀ ਦੇਣਗੇ, ਉਹਨਾਂ ਅੱਗੇ ਵਧੂ। ਲੇਕਿਨ ਕੈਪਟਨ ਅਜੇ ਤਾਂ ਕਹਿ ਰਹੇ ਅਸੀਂ ਚਿੱਠੀ ਨਹੀਂ ਲਿਖੀ, ਭੁੱਲਰ ਬਾਰੇ ਨਹੀਂ ਕਿਹਾ, ਭੁੱਲਰ ਬਾਰੇ ਨਹੀਂ ਕਿਹਾ, ਬਾਕੀ ਜਿਹੜੇ ਸਿੱਖ ਕੈਦੀ ਸੀਗੇ ਉਹਨਾਂ ਬਾਰੇ ਕਿਹਾ ਸੀਗਾ? ਕਿਹਨਾਂ ਨੇ? ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ? ਨਾ, ਭੁੱਲਰ ਦਾ ਪਹਿਲਾਂ ਉਹਨਾਂ ਨੇ ਲਿਖ ਕੇ ਭੇਜਿਆ। ਦੇਖੋ ਜੀ, ਗੱਲ ਇਹ ਹੈ, ਇਸ ਵੇਲੇ ਪੋਲੀਟੀਕਲ ਟੈਰਰਿਜ਼ਮ ਨੂੰ ਅਸੀਂ ਐਕਸਪੋਜ਼ ਕਰਨਾ। ਕਿਵੇਂ ਐਕਸਪੋਜ਼ ਹੋਏਗਾ? ਤੁਹਾਨੂੰ ਕੀ ਲੱਗਦਾ ਕਿਵੇਂ ਐਕਸਪੋਜ਼ ਹੋਏਗਾ? ਕੋਰਟ ਦੇ ਵਿੱਚ ਰੱਬ ਕਿਰਪਾ ਕਰੇ, ਹਾਰ ਕੇ ਵੀ ਜਿੱਤਾਂਗਾ, ਹਾਰਾਂਗਾ ਤੇ ਕਹਿੰਦਾ ਰਹਾਂਗਾ ਕਿ ਮੈਂ ਬੰਬਾਂ ਗੋਲੀਆਂ ਮੌਤ ਤੋਂ ਨਹੀਂ ਹਾਰਿਆ, ਮੈਂ ਰਾਜਨੀਤਿਕ ਆਤੰਕਵਾਦ ਤੋਂ ਹਾਰਿਆ। ਇਹ ਸਾਰੇ ਸਬੂਤ ਨੇ। ਲੱਗਦਾ ਕਿ ਅਕਾਲੀ ਦਲ ਜਦੋਂ ਜਾਂਦੀ ਨਾਲ ਖੜੀ ਹੁੰਦੀ ਹੈ ਤਾਂ ਤੁਸੀਂ ਹਾਰ ਸਕਦੇ ਹੋ, ਜਿਹੜੀ ਸਟੇ ਸੀਗੀ ਉਹ ਵਾਪਸ ਹੋ ਸਕਦੀ ਹੈ? ਕਰੀ ਹਾਰ ਤੁਸੀਂ ਕਿਸ ਚੀਜ਼ ਦੀ ਹਾਰ? ਬਾਈ ਜਿਵੇਂ ਮੈਂ ਦੇਖੋ, ਕੋਰਟ ਹੈ ਨਾ, ਕੋਰਟ ਇਨਕੁਆਰੀ ਬੜੇ ਵੱਡੇ ਪੱਧਰ ਤੇ ਕਰ ਸਕਦੀ ਹੈ, CBI ਇਨਕੁਆਰੀ ਕਰ ਸਕਦੀ ਹੈ, ਕਿਉਂ ਪੋਲੀਟੀਕਲ ਪਾਰਟੀਆਂ ਸਾਹਮਣੇ ਆਈਆਂ? ਬਿੱਟਾ ਦੇ ਬੰਬ ਚੱਲਣ ਤੋਂ ਬਾਅਦ ਇੱਕ ਦਿਨ ਪਹਿਲਾਂ ਸੁਰੱਖਿਆ ਦਿੱਲੀ ਦੇ ਵਿੱਚ ਕਿਉਂ ਹਟੀ? ਉਹਦੇ ਪਿੱਛੇ ਕਿਹਦਾ ਹੱਥ ਸੀ? ਬਾਰ ਬਾਰ ਸੁਰੱਖਿਆ ਨੂੰ ਕਮਜ਼ੋਰ ਕਰਕੇ ਟੈਰਰਿਸਟਾਂ ਦੇ ਕਿਉਂ ਸੁੱਟਿਆ ਗਿਆ? ਕਿਹੜੇ ਇੱਕ ਚੀਜ਼ ਥੋੜਾ ਹੈ? ਅਕਾਲੀ ਦਲ ਦੀ ਮਨਸ਼ਾ ਕੀ ਲੱਗ ਰਹੀ ਇਸ ਦੇ ਪਿੱਛੇ? SGBC DSEMC ਦੀ ਮਨਸ਼ਾ ਕੀ ਲੱਗ ਰਹੀ ਹੈ, ਕਿਉਂ ਇਸ ਤਰੀਕੇ ਦੇ ਨਾਲ ਕਦਮ ਜਿਹੜਾ ਬਕਾਇਦਾ ਤੌਰ ਤੇ? ਅਕਾਲੀ ਦਲ ਨਾਲ ਕੋਈ ਲੜਾਈ ਨਾ ਕਾਂਗਰਸ ਨਾਲ ਹੈ, ਮੈਂ ਲੜਾਈਆਂ 'ਚ ਪੋਲੀਟੀਕਲ ਲੜਾਈਆਂ 'ਚ ਪੈਣਾ ਨਹੀਂ ਚਾਹੁੰਦਾ, ਨਾ ਮੈਂ ਇਲੈਕਸ਼ਨ ਲੜਨੀ ਹੈ। ਮੈਂ ਤਾਂ ਪੰਜਾਬ ਦਾ ਅਮਨ ਸ਼ਾਂਤੀ ਕੀਤਾ ਸੀ, ਮਿਨਿਸਟਰ ਬਣਿਆ, ਅਮਨ ਸ਼ਾਂਤੀ ਕੀਤਾ, ਛੱਡ ਕੇ ਮੈਂ ਪੂਰੇ ਦੇਸ਼ 'ਚ ਘੁੰਮਦਾ, ਮੈਂ ਕਿਸੇ ਪੋਲੀਟੀਕਲ ਲੜਾਈ 'ਚ ਨਹੀਂ ਪੈਣਾ। ਪਰ ਮੈਂ ਹਾਂ, ਜ਼ਿੰਦਗੀ ਦਾ ਜਿਹੜਾ ਆਖਰੀ ਸਾਹ ਹੈ, ਜਿਹੜੇ ਪੰਜਾਬ 'ਚ ਬੇਗੁਨਾਹਾਂ ਦੇ ਕਤਲੇਆਮ ਹੋਏ, ਪੰਜਾਬ ਦੇ ਵਿੱਚ ਹਰਿਮੰਦਰ ਸਾਹਿਬ ਤੇ ਬਲੂ ਸਟਾਰ ਓਪਰੇਸ਼ਨ ਹੋਇਆ, 84 ਦੇ ਦੰਗੇ ਹੋਏ, ਮੈਂ ਤਾਂ ਉਹਨਾਂ ਨੂੰ ਪੋਲੀਟੀਕਲ ਟੈਰਰਿਜ਼ਮ ਦੇ ਸਿਰ ਦੇ ਉੱਤੇ ਖੋਭ ਕੇ ਮਰਨਾ ਕਿ ਪੋਲੀਟੀਕਲ ਟੈਰਰਿਜ਼ਮ, ਰਾਜਨੀਤਿਕ ਲੋਕਾਂ ਦੀਆਂ ਗਲਤੀਆਂ ਨਾਲ 84 ਦੇ ਦੰਗੇ ਹੋਏ, ਪੰਜਾਬ 'ਚ ਬੇਗੁਨਾਹਾਂ ਦੇ ਕਤਲ ਹੋਏ, ਪੰਜਾਬ ਦੇ ਵਿੱਚ ਸਿੱਖ ਮੁੰਡਿਆਂ ਦੇ ਹੱਥ 'ਚ ਫੜਾ ਕੇ AK-47 ਮਰਵਾਏ ਤੁਸੀਂ ਹਿੰਦੂ, ਤੇ ਦਿੱਲੀ ਦੇ ਵਿੱਚ ਤੁਸੀਂ ਹਿੰਦੂਆਂ ਦੇ ਹੱਥ 'ਚ ਫੜਾ ਕੇ ਟਾਇਰ ਤੇ ਮਰਵਾਏ ਤੁਸੀਂ ਸਿੱਖ, ਇਹਦੇ ਪਿੱਛੇ ਕੌਣ ਸੀ? ਕੋਈ ਜਾਣ ਨੂੰ ਤਿਆਰ ਹੈ? ਅੱਗੇ ਵਧਣ ਦੀਆਂ, ਭੁੱਲਰ ਨੂੰ ਛੱਡ ਦਿਓ, ਫਲਾਣੇ ਨੂੰ ਛੱਡ ਦਿਓ, ਓਏ ਅੱਤਵਾਦੀ ਦੇਣ ਕਿਹਦੀ ਸੀ? ਇਹ ਬੀਜ ਬੋਇਆ ਕਿੰਨੇ ਪੋਲੀਟੀਕਲ ਪਾਰਟੀਆਂ ਨੇ, ਕਿਉਂ ਬੋਇਆ? ਕਿਵੇਂ ਤੁਸੀਂ ਇਹ ਐਕਸਪੋਜ਼ ਕਰੋਗੇ? ਤੁਸੀਂ ਇਕੱਲੇ ਹੋ, ਨਾਲ ਤੁਹਾਡੇ ਕੋਈ ਹੈ ਜੋ ਤੁਹਾਡਾ ਨਾਲ ਚੱਲੇਗਾ? ਨਹੀਂ, ਐਕਸਪੋਜ਼ ਕਿਵੇਂ ਕਰੋਗੇ ਤੁਸੀਂ? ਐਕਸਪੋਜ਼ ਕਿਵੇਂ? ਸੁਪਰੀਮ ਕੋਰਟ 'ਚ ਫਾਈਲਾਂ ਤਾਂ ਪੜੋ, ਥੱਬੇ ਨੇ ਫਾਈਲਾਂ ਨੇ, 25 ਸਾਲ ਦਾ ਇਤਿਹਾਸ ਹੈ, 93 ਤੋਂ ਹੁਣ ਤੱਕ ਦੇਖ ਲਓ, 25 ਸਾਲ ਦਾ ਇਤਿਹਾਸ ਹੈ। ਤੁਸੀਂ ਸਿਰਫ ਭੁੱਲਰ ਮਾਮਲੇ 'ਚ ਸੁਪਰੀਮ ਕੋਰਟ ਦਾ ਰੁਖ ਕਰੋਗੇ ਜਾਂ ਰਜਵਾਣਾ ਵਾਲੇ ਮਾਮਲੇ 'ਚ ਵੀ? ਰਜਵਾਣਾ ਵਾਲੇ ਮਾਮਲੇ 'ਚ ਵੀ, ਕਿਉਂਕਿ ਹਲੇ ਤੱਕ ਇਹ ਹੋਮ ਮਿਨਿਸਟਰੀ ਨੇ ਸਾਫ਼ ਨਹੀਂ ਕੀਤਾ ਕਿ ਫਾਂਸੀ ਦੀ ਸਜ਼ਾ ਹੋਏਗੀ ਜਾਂ ਨਹੀਂ। ਸੈਂਟਰ ਗਵਰਨਮੈਂਟ ਨੂੰ ਸਟੇ ਲਾਇਆ ਨਾ, ਜੇ ਤਾਂ ਲੈਣਗੇ ਪੰਗਾ, ਜੇ ਦੇਣਗੇ ਧਮਕੀਆਂ, ਜੇ ਵਿਦੇਸ਼ਾਂ ਤੋਂ ਬਾਰ ਬਾਰ ਕਹਿਣਗੇ ਤੈਨੂੰ ਮਾਰ ਦਿਆਂਗੇ, ਤੇ ਪੋਲੀਟੀਕਲ ਪਾਰਟੀਆਂ ਚੈਨਲਾਂ 'ਚ ਉਲਟਾ ਸਿੱਧਾ ਬੋਲਣਗੇ, ਤੇ ਬਾਕੀਆਂ ਤੇ ਵੀ ਜਾਊ, ਹੋਰ ਸੁਣ ਲਓ, ਤੇ ਜੇ ਰਹਿਣਗੇ ਆਪਣਾ ਮਸਤ। ਇਸੇ ਖਿਲਾਫ਼ ਤੁਸੀਂ ਕਹਿ ਰਹੇ ਹੋ, ਰਜਵਾਣਾ ਦੇ ਖਿਲਾਫ਼ ਤੁਸੀਂ ਜਾਓਗੇ? ਜਿਹੜੇ ਜੋ ਵੀ ਹੋਇਆ, ਹੋਰ ਵੀ ਛੱਡੇ ਗਏ, ਮੈਂ ਤਾਂ ਨਹੀਂ ਕਿਸੇ ਬਾਰੇ ਕਿਹਾ। ਉਹਨਾਂ ਖਿਲਾਫ਼ ਤੁਸੀਂ ਜਾਓਗੇ ਸੁਪਰੀਮ ਕੋਰਟ ਜਾ ਰਹੇ ਹੋ? ਮੇਰੀ ਗੱਲ ਤਾਂ ਸੁਣੋ ਨਾ, ਹਜੇ ਭੁੱਲਰ ਬਾਰੇ ਆ ਨਾ, ਧਮਕੀ ਦਿਓਗੇ, ਸ਼ੋਰ ਮਚਾਓਗੇ, ਫਾਲਤੂ ਏਕਤਾ ਨਾਲੇ ਬੰਬ ਚਲਾਏ, ਉਲਟਾ ਬੋਲੋਗੇ, ਤੇ ਭਾਈ ਮੈਂ ਕਿਸੇ ਮੇਰੇ ਦਰਵਾਜ਼ੇ ਖੁੱਲ੍ਹੇ ਨੇ, ਮੈਂ ਪੁਰਾਣੇ ਕੇਸ ਵੀ ਕੱਢ ਸਕਦਾ। ਮੈਂ ਕਿਹੜੇ ਕੇਸ? ਜਿੰਨੇ ਵੀ ਪੁਰਾਣੇ ਜਿਹੜੇ ਛੱਡੇ ਨੇ, ਇਹਨਾਂ ਨੇ ਮੈਂ ਉਹੀ ਕੇਸ ਕਰ ਸਕਦਾ, ਪਰ ਹਜੇ ਤੱਕ ਮੇਰਾ ਉਹ ਦਿਮਾਗ 'ਚ ਨਹੀਂ, ਮੇਰਾ ਹਜੇ ਤੱਕ ਉਹ ਦਿਮਾਗ ਮੇਰੇ 'ਚ ਭੁੱਲਰ ਹੈ। ਪਰ ਜੇ ਧਮਕੀ ਦੇਣਗੇ ਕੋਈ ਵੀ,
कोई भी पोलिटिकल पार्टी हो विदेशों तो कहे तेन पहले वागू मार देंगे मैं तैयार खड़ा मैं पोलिटिकल कह रहे हो पोलिटिकल पार्टी भी धमकी दें कौन पोलिटिकल पार्टी धमकी चलो सारे कोई भी है धमकी होंगी ना जलो चैनल से बोलते ने बड़े ऐ करके बाहवा चुके ऐ जी ऐ बंब मैं खाधे बंब इन्होंने नहीं खाधे इन्होंने लीतियां मौजा मैं वहाया अपना खून गल करो तरीके दे असूल दी जे तुसी कहो कि भी असी हुण जी सारी गुरुद्वारा प्रबंधक कमेटी चली गई फलानियां पार्टियां चली गई असी तां पैसा ला लांगे पैसे ना केस दित्ते जांदे ने कोई गल नहीं पहला मैं चुप रहा हुण तुसी मैनूं आप कढ़िया मैं तां नहीं बाहर आया ਪੁੱਲਰ ਲੱਗਦਾ ਕਿ ਅਗਰ ਨੌਜਵਾਨਾਂ ਬਾਹਰ ਆਂਦਾ ਹੈ ਜਾਂ ਪੁੱਲਰ ਬਾਹਰ ਆਂਦਾ ਜਾਂ ਜੋ ਜਿਹੜੇ ਬਾਕੀ ਸਿੱਖ ਕੈਦੀ ਛੱਡੇਗੇ ਮਾਹੌਲ ਵਿਗੜੇਗਾ ਟੈਰਰਿਜ਼ਮ ਦੁਬਾਰਾ ਆਏਗਾ ਕਿਉਂਕਿ ਰੈਫਰੈਂਡਮ 2020 ਦੀ ਵੀ ਗੱਲ ਹੋ ਰਹੀ ਕੁਝ ਦਿਨਾਂ ਬਾਅਦ 2020 ਸਾਲ ਵੀ ਆ ਰਿਹਾ ਦੇਖੋ ਪਹਿਲੀ ਗੱਲ ਤਾਂ ਰੈਫਰੈਂਡਮ 2020 ਨੂੰ ਤੁਸੀਂ ਇਹਦੇ ਨਾਲ ਨਾ ਜੋੜੋ ਠੀਕ ਹੈ ਨਾ ਹੁਣ ਇੱਕ ਆਪਾਂ ਆਪਸ ਵਿੱਚ ਗੱਲ ਕਰਦੇ ਹਾਂ ਹੁਣ ਇੱਕ ਵਲਟੋਆ ਇੱਕ ਤੁਹਾਡੇ ਮਿਨਿਸਟਰ ਰਹੇ ਨੇ ਮੈਂ ਕਦੀ ਉਹਦੇ ਖਿਲਾਫ ਨਹੀਂ ਬੋਲਿਆ ਕਿਉਂ अगले ने अपना रस्ता सही अपना लिया लोकी उन्हू हजे भी अतवादी कहने मैं नहीं जे किसी व्यक्ति ने अपने रस्ते नू सही पा लिया एक अपनी विचारधारा से चल पाया तो आप क्यों करिए ठीक है ना गल जिथों तक 2020 की गल है खालिस्तान ना बनिया सी ना बनू ना बनेगा पर हां ये जड़े काम कर रहे ने यह याद रखन इन्हां लोकां ने इन्हां दे गल पैणा जिहड़े इन्हां दी मदद कर रहे ने यह मैं तुहानू स्पष्ट कह दिया ਇਹਨਾਂ ਲੋਕਾਂ ਨੇ ਇਹਦੇ ਗੱਲ ਪੈਣਾ ਕੱਲ ਨੂੰ ਦੇਖ ਲੈਣਾ ਤੁਸੀਂ ਮੇਰੀ ਗੱਲ ਲਿਖ ਲਓ ਜਿਹੜੇ ਲੋਕ ਕਿੰਨਾ ਦੇ ਮਗਰ ਪੈਣਗੇ ਜਿਹੜੇ ਵੀ ਪੋਲੀਟੀਕਲ ਪਾਰਟੀਆਂ ਨੇ ਦੀਆਂ ਮਦਦ ਕਰਦੀਆਂ ਇਹਨਾਂ ਦੇ ਗੱਲ ਹੀ ਪੈਣਗੇ ਇਹਨਾਂ ਦਾ ਕੋਈ ਇਤਬਾਰ ਨਹੀਂ ਨਹੀਂ ਮੈਂ ਇਹ ਪੁੱਛ ਰਿਹਾ ਮੇਰਾ ਸਿੱਧਾ ਸਵਾਲ ਹੈ ਕਿ ਅਗਰ ਇਹ ਲੋਕ ਬਾਹਰ ਆਉਂਦੇ ਕਿਉਂਕਿ ਉਮਰਾਂ ਬਹੁਤ ਸਾਰੀਆਂ ਹੋ ਗਈਆਂ ਸਜ਼ਾਵਾਂ ਕਈ ਕਈ ਸਾਲ ਕੱਟ ਚੁੱਕੇ ਨੇ ਅਗਰ ਇਹਨਾਂ ਦੀਆਂ ਹੁਣ ਬਾਹਰ ਆਉਂਦੇ ਨੇ ਤੁਹਾਨੂੰ ਲੱਗਦਾ ਹੈ ਕਿ ਹੱਲੇ ਵੀ ਮਾਹੌਲ ਉਸ ਤਰੀਕੇ ਦਾ ਹੋ ਸਕਦਾ ਕਿਉਂਕਿ ਬਕਾਇਦਾ ਤੌਰ ਤੇ ਸਾਰੀਆਂ ਪਾਰਟੀਆਂ ਕਹਿ ਰਹੀਆਂ ਕਿ ਮਾਨਸਿਕ ਹਾਲਤ ਠੀਕ ਨਹੀਂ ਹੈ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਸਮਝੇ ਮੈਂ ਤੁਹਾਨੂੰ ਬਾਕੀਆਂ ਦੀ ਗਲਤ ਨਹੀਂ ਅਜੇ ਕੀਤੀ ਤੁਸੀਂ ਬਾਰ ਬਾਰ ਮੈਨੂੰ ਪੁੱਛ ਰਹੇ ਹੋ ਇਹ ਤਾਂ ਮਾਹੌਲ ਦੇਖਾਂਗਾ ਵਕਤ ਦੇਖਾਂਗਾ ਬੋਲਣ ਦੇ ਉੱਤੇ ਦੇਖਾਂਗਾ ਜ਼ਰੂਰਤ ਜਿਹੜਾ ਹੁਣ ਰਾਜਨੀਤੀ ਹੀ ਇਹਨਾਂ ਨੂੰ ਤਬਾਹੀ ਦੇ ਰਸਤੇ ਵੱਲ ਲੈ ਕੇ ਜਾ ਰਹੀ ਨੇ ਚੁੱਪ ਕਰਕੇ ਬੈਠੇ ਰਹਿੰਦੇ ਕੋਰਟ 'ਚ ਕੇਸ ਚੱਲਦਾ ਅੱਗੇ ਵੀ ਕੋਰਟ ਨੇ ਫਾਂਸੀ ਤੋਂ ਬਚਾਤਾ ਕੋਰਟ 'ਤੇ ਛੱਡ ਦਿਓ ਪਰੋਲ 'ਤੇ ਛੱਡਤਾ ਅਸੀਂ ਚੁੱਪ ਰਹੇ ਪੰਜਾਬ ਲੈ ਗਏ ਅਸੀਂ ਚੁੱਪ ਰਹੇ ਹੁਣ ਛੱਡਣ ਦੀ ਗੱਲ ਤਾਂ ਵੀ ਚੁੱਪ ਰਹੇ ਹੁਣ ਤੁਸੀਂ ਉਹਦੇ 'ਤੇ ਰਾਜਨੀਤੀ ਕਰਨੀ ਸ਼ੁਰੂ ਕਰ ਦੇਗੋ ਬੇਟਾ ਐਡਾ ਕਮਜ਼ੋਰ ਤਾਂ ਨਹੀਂ ਦੱਸੋ ਮੈਂ ਫਾਂਸੀ 'ਤੇ ਬੋਲਿਆ ਫਾਂਸੀ ਤੋਂ ਉਮਰ ਕੈਦ ਹੋ ਗਈ ਉੱਥੇ ਬੋਲਿਆ ਜੋ ਮੇਰੀ ਕਾਰਵਾਈ ਚਿੱਠੀ ਪੱਤਰ ਲਿਖਦਾ ਰਿਹਾ ਮੈਂ ਕੋਰਟ 'ਚ ਗਿਆ ਮੈਂ ਤਾਂ ਨਹੀਂ ਗਿਆ ਪੰਜਾਬ ਦੇ ਵਿੱਚ ਸ਼ਿਫਟ ਕਰਤਾ ਮੈਂ ਕੁਛ ਕਿਹਾ ਪਰੋਲ 'ਤੇ ਛੱਡਤਾ ਮੈਂ ਕੁਛ ਕਿਹਾ ਉਸ ਤੋਂ ਬਾਅਦ ਬਾਰ ਬਾਰ ਛੱਡੇ ਮੈਂ ਕੁਛ ਕਿਹਾ ਜਦੋਂ ਮੈਂ ਹੈ ਹੀ ਚੁੱਪ ਹਾਂ ਤਾਂ ਫਿਰ ਕਿਉਂ ਪੰਗਾ ਲੈਂਦੇ ਹੋ ਬਈ ਅਤੇ ਹੁਣ ਕਹਿੰਦੇ ਆ ਜੀ ਅਸੀਂ ਫਿਰ ਆਇਆ ਕਰਾਂਗੇ ਤਾਂ ਆ ਜਾਓ ਭਾਈ ਕੋਈ ਗੱਲ ਨਹੀਂ ਗੁਰੂ ਮਹਾਰਾਜ ਸਾਰਿਆਂ ਦਾ ਤੁਹਾਡਾ ਇਕੱਲਿਆਂ ਦਾ ਨਹੀਂ ਮੈਂ ਪੁੱਛ ਰਿਹਾ ਕਿ ਰੈਫਰੈਂਡਮ 2020 ਜੋ ਨਾਰਾ ਦਿੱਤਾ ਜਾ ਰਿਹਾ ਸਿੱਖ ਫੋਰ ਜਸਟਿਸ ਵੱਲੋਂ ਉਹ ਕਿਸ ਤਰੀਕੇ ਦੇ ਨਾਲ ਕੁਝ ਦਿਨਾਂ ਬਾਅਦ ਨਵਾਂ ਸਾਲ ਆ ਰਿਹਾ 2020 ਆ ਰਿਹਾ ਪੱਲੇ ਕੁਛ ਨਹੀਂ ਐਵੇਂ ਤੁਸੀਂ ਚੁੱਕੀ ਜਾਂਦੇ ਹੋ 2020 ਨੂੰ 2020 ਦੇ ਪੱਲੇ ਹੀ ਕੁਛ ਨਹੀਂ ਇਹ ਤਾਂ ਤੁਹਾਡੇ ਚੈਨਲ ਵਾਲਿਆਂ ਦੀ ਦੇਣ ਹੈ ਪਾਕਿਸਤਾਨ ਇਸ ਦੇ ਪਿੱਛੇ ਹੈ ਉੱਥੇ ਯੂਕੇ ਦੇ ਵਿੱਚ ਜਿਸ ਤਰੀਕੇ ਨਾਲ ਵਿਰੋਧ ਹੁੰਦਾ ਵੈ ਅਮਰੀਕਾ ਦੇ ਵਿੱਚ ਵਿਰੋਧ ਅੱਗੇ ਅੱਗੇ ਤੁਹਾਡੇ ਚੈਨਲ ਨੇ ਇਹਨੂੰ ਐਕਸਪੋਜ਼ ਕੀਤਾ ਤੁਹਾਡੇ ਚੈਨਲ ਨੇ ਇੱਕ ਹਿੰਦੁਸਤਾਨੀ ਪੱਕੇ ਹੋਣ ਦਾ ਸਬੂਤ ਦਿੱਤਾ ਹੈ ਤੁਸੀਂ ਖੁਦ ਮੇਰੀਆਂ ਇੰਟਰਵਿਊ ਲੈ ਕੇ ਗਏ ਇੱਥੇ ਜਦੋਂ ਫੰਕਸ਼ਨ ਕੀਤਾ ਸੀ 2020 ਦੇ ਖਿਲਾਫ਼ ਪ੍ਰੋਟੈਸਟ ਕੀਤਾ ਸੀ ਸਾਡਾ ਸੀ 10,000 ਨੌਜਵਾਨ ਤੇ ਉਹਨਾਂ ਦਾ ਸੀ 200 ਵੀ ਨਹੀਂ ਸੀ 200 ਨਹੀਂ ਤਾਂ ਚਲੋ 1,000 ਹੋਊਗਾ ਲੇਕਿਨ ਉਹ ਗੂਗਲ ਪਲੇ ਸਟੋਰ ਤੇ ਐਪਲੀਕੇਸ਼ਨ ਵਾਰ ਵਾਰ ਲਿਆ ਰਹੇ ਹੈ ਇਸ ਤਰੀਕੇ ਦੀ ਐਪਲੀਕੇਸ਼ਨ ਲਿਆ ਰਹੇ ਬੈਨ ਵੀ ਹੋਈ ਪਿੱਛੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਬੈਨ ਕੀਤੀ ਇੱਕ ਨਵੀਂ ਐਪਲੀਕੇਸ਼ਨ ਆ ਗਈ ਉਹ ਕੁਛ ਨਹੀਂ ਹੋਣਾ ਨਾ ਖਾਲਿਸਤਾਨ ਬਣਿਆ ਸੀ ਬੰਨਾ ਐਵੇਂ ਕਿਉਂ 2020 ਨੂੰ ਚੁੱਕੀ ਜਾਂਦੇ ਆਪਣੇ ਪੰਜਾਬ ਨੂੰ ਸੰਭਾਲੀਏ ਪੰਜਾਬ ਦੇ ਵਿੱਚ ਡਰੱਗਸ ਹੈ ਪੰਜਾਬ ਦੇ ਵਿੱਚ ਅੱਤਵਾਦ ਦੀਆਂ ਗੱਲਾਂ ਪਾਕਿਸਤਾਨ ਕਰਦਾ ਅਸੀਂ ਉਹਨਾਂ ਨੂੰ ਸੰਭਾਲੀਏ ਮੇਰਾ ਇੱਕ ਇਹ ਵੀ ਸਵਾਲ ਹੈ ਕਿ ਜਦੋਂ ਇਹ ਬਾਹਰ ਆ ਜਾਣਗੇ ਹੁਣ ਜਿਵੇਂ ਇਹਨਾਂ ਦੀਆਂ ਸਜ਼ਾਵਾਂ ਪੂਰੀਆਂ ਲੰਬੇ ਵੇਲੇ ਤੋਂ ਇਹ ਜੇਲ੍ਹ ਚ ਬੰਦ ਨੇ ਤੁਹਾਨੂੰ ਲੱਗਦਾ ਕੋਈ ਅਸਰ ਹੋਏਗਾ ਪੰਜਾਬ ਤੇ ਕੋਈ ਅਸਰ ਹੋਏਗਾ ਸਪੈਸ਼ਲੀ ਭੁੱਲਰ ਦੀ ਆਪਾਂ ਗੱਲ ਕਰੀਏ ਭੁੱਲਰ ਦੇ ਨਾਲ ਬਾਹਰ ਆਉਣ ਦੇ ਨਾਲ ਭੁੱਲਰ ਅਗਰ ਬਾਹਰ ਆਉਂਦਾ ਕੋਈ ਅਸਰ ਪਏਗਾ ਨਹੀਂ ਭੁੱਲਰ ਦੇਖੋ ਇੱਕ ਗੱਲ ਸੁਣੋ ਬਿਆਨ ਸਿੰਘ ਦੇ ਪੋਤਾ ਕੀ ਕਰਦਾ ਮੈਨੂੰ ਨਹੀਂ ਹਜੇ ਪਤਾ ਠੀਕ ਹੈ ਜ਼ਿਆਦਾ ਤੌਰ ਤੇ ਪੰਜਾਬ ਦੇ ਲੀਡਰਾਂ ਨੇ ਕਿਸੇ ਦੇ ਪਿਤਾ ਨੂੰ ਸ਼ਹੀਦ ਕਰ ਦਿੱਤਾ ਕਿਸੇ ਦੇ ਭਰਾ ਨੂੰ ਸ਼ਹੀਦ ਕਰ ਦਿੱਤਾ ਕਿਸੇ ਨੇ ਅੱਜ ਤੱਕ ਕੇਸ ਨਹੀਂ ਲੜੇ ਆਪਣੇ ਪਿਤਾ ਬਾਰੇ ਆਪਣੇ ਪਰਿਵਾਰ ਬਾਰੇ ਕੋਈ DSP ਬਣ ਗਿਆ ਕੋਈ MLA ਬਣ ਗਿਆ ਕੋਈ ਮੰਤਰੀ ਬਣ ਗਿਆ ਕੋਈ MP ਬਣ ਗਿਆ ਇਕੱਲਾ ਬੰਦਾ ਪੁਰਾਣਾ ਕਾਂਗਰਸੀ ਜਿਹੜਾ ਮੈਂ ਡਟ ਕੇ ਖੜੇ ਹਾਂ ਲੇਕਿਨ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਤਾਂ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਿਆ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਜੋ ਚੁੱਕਿਆ ਅਮਿਤ ਸ਼ਾਹ ਨੇ ਜਵਾਬ ਦਿੱਤਾ ਮੇਰੀ ਗੱਲ ਸੁਣੋ ਕਿ ਅਮਿਤ ਸ਼ਾਹ ਜੀ ਨੇ ਲੈਟਰ ਵਾਪਸ ਭੇਜ ਦਿੱਤੀ ਕਿ ਆਹ ਜਿਹੜੀ ਲੈਟਰ ਭੇਜੀ ਸੀ ਗਲਤੀ ਨਾਲ ਭੇਜੀ ਗਈ ਕਹਿਣਾ ਤੇ ਲੈਟਰ ਹੱਥ 'ਚ ਹਾਣੀ ਮੈਂ ਤਾਂ ਬਿੱਟੂ ਨੂੰ ਕਿਹਾ ਬਿੱਟੂ ਜੀ ਮੈਨੂੰ ਪੇਪਰ ਦੇ ਦਿਓ ਮੈਂ ਚਲੇ ਜਾਣਾ ਮੈਨੂੰ ਪੇਪਰ ਹੀ ਨਹੀਂ ਪਜਾਏ ਤੇ ਮੈਂ ਕੀ ਕਰਾਂ ਤੁਸੀਂ ਕਹਿ ਰਹੇ ਹੋ ਰਵਨੀਤ ਬਿੱਟੂ ਨੂੰ ਕਿ ਉਹ ਰਜਵਾਣਾ ਵਾਲੇ ਮਾਮਲੇ 'ਚ ਤੁਹਾਨੂੰ ਪੇਪਰ ਦੇਣ ਤੁਸੀਂ ਸੁਪਰੀਮ ਕੋਰਟ ਜਾਓਗੇ ਤੁਸੀਂ ਇਹ ਕਹਿ ਰਹੇ ਹੋ ਮੈਨੂੰ ਦੇ ਦਿਓ ਕੋਈ
ਹੁਣ ਮੈਂ ਆਪਣੇ ਲਈ ਇੰਨੀ ਮਿਹਨਤ ਕੀਤੀ ਮੈਨੂੰ ਪੇਪਰ ਫੜਾ ਦਿਓ ਰਵਨੀਤ ਬਿੱਟੂ ਦਾ ਕੀ ਕਹਿਣਾ ਸੀ ਜਦੋਂ ਤੁਸੀਂ ਉਹ ਪਤਾ ਨਹੀਂ ਮੈਨੂੰ ਉਹਨਾਂ ਦਾ ਜਵਾਬ ਹੀ ਨਹੀਂ ਆਇਆ ਮੈਂ ਤਾਂ ਮੈਸੇਜ ਭੇਜਿਆ ਆਇਆ ਹੀ ਨਹੀਂ ਹੁਣ ਦੇਖਦੇ ਉਹਨਾਂ ਨੇ ਪਾਰਲੀਮੈਂਟ ਚ ਉਠਾਇਆ ਕੀ ਹੈ ਰਵਨੀਤ ਬਿੱਟੂ ਹੋਰੀ ਤਾਂ ਕਹਿ ਰਹੇ ਕਿ ਹੋਮ ਮਿਨਿਸਟਰੀ ਨੇ ਫੈਸਲਾ ਵਾਪਸ ਲੈ ਲਿੱਤਾ ਵਾ ਹੋਮ ਮਿਨਿਸਟਰੀ ਦਿਓ ਨਾ ਮੈਨੂੰ ਕਾਗਜ਼ ਦਿਖਾ ਦਿਓ ਨਹੀਂ ਯਾਨੀ ਕਿ ਸਥਿਤੀ ਸਾਫ਼ ਨਹੀਂ ਹੋਈ ਕਿ ਕਿਸ ਤਰੀਕੇ ਮੈਨੂੰ ਪਤਾ ਨਹੀਂ ਮੈਨੂੰ ਤਾਂ ਇਸਲੇ ਭੁੱਲਰ ਦੇ ਕੇਸ ਦਾ ਪਤਾ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਮੈਨੂੰ ਆਪਣੇ ਕੇਸ ਦੇ ਵਿੱਚ ਜੋ ਮੇਰਾ ਇਹਦੇ ਵਿੱਚ ਕੋਈ ਹੋਰ ਮੁੱਦਾ ਨਹੀਂ ਮੈਂ ਪੋਲੀਟੀਕਲ ਟੈਰਰਿਜ਼ਮ ਨੂੰ ਐਕਸਪੋਜ਼ ਕਰਨਾ ਚਾਹੁੰਦਾ 84 ਦੇ ਦੰਗੇ ਕਿਉਂ ਹੋਏ ਪੰਜਾਬ 'ਚ ਟੈਰਰਿਜ਼ਮ ਕਿਉਂ ਆਇਆ ਪੰਜਾਬ 'ਚ ਹੁਣ ਟੈਰਰਿਜ਼ਮ ਨੂੰ ਸੁਰਜੀਤ ਕਰਨ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ ਪੰਜਾਬ ਦੇ ਵਿੱਚ ਸਾਡੀ ਪੰਜਾਬੀਅਤ ਨੂੰ ਤਬਾਹ ਕਿਉਂ ਕੀਤਾ ਗਿਆ ਪੰਜਾਬ ਦੇ ਵਿੱਚ ਸਾਡੀ ਸਿੱਖੀ ਕਿਉਂ ਬਦਨਾਮ ਹੋਈ ਅਕਾਲੀ ਦਲ ਜਦੋਂ ਜਾ ਰਹੀ ਹੈ ਭੁੱਲਰ ਦੇ ਫੇਵਰ 'ਚ ਜਾ ਰਹੀ ਹੈ ਕੀ ਹੋਏਗਾ ਕੇਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਅਸਰ ਇਸ ਦਾ ਪਏਗਾ ਜੋ ਸਟੇਅ ਦਵਾਈ ਗਈ ਹੈ ਜੋ ਅਗਲੀ ਸੁਣਵਾਈ ਫਰਵਰੀ ਦੇ ਵਿੱਚ ਹੋਣੀ ਦੇਖੋ ਜੀ ਸੁਪਰੀਮ ਕੋਰਟ ਹੈ ਮੇਰਾ ਇੱਕੋ ਮੁੱਦਾ ਪੋਲੀਟੀਕਲ ਟੈਰਰਿਜ਼ਮ ਨੂੰ ਐਕਸਪੋਜ਼ ਕਰਨਾ ਫਿਰ ਕਹਾਂ ਬਲੂ ਸਟਾਰ ਆਪਰੇਸ਼ਨ ਕਿਉਂ ਹੋਇਆ ਪੰਜਾਬ 'ਚ 36,000 ਬੇਗੁਨਾਹ ਦੇ ਕਤਲੇਆਮ ਕਿਉਂ ਹੋਇਆ ਪੰਜਾਬ ਦੇ ਨੌਜਵਾਨ ਨੇ AK-47 ਕਿਨ੍ਹਾਂ ਨੇ ਫੜਾਈ ਕਿਵੇਂ ਐਕਸਪੋਜ਼ ਹੋਏਗਾ ਤੁਸੀਂ ਕਹਿ ਰਹੇ ਹੋ ਅਰੇ ਹੋਰ ਕੀ ਏਦਾਂ ਹੀ ਐਕਸਪੋਜ਼ ਹੋਏਗਾ ਨਾ ਹੁਣ ਸ਼ੁਰੂਆਤ ਹੋਈ ਕਿਵੇਂ ਸ਼ੁਰੂਆਤ ਤਾਂ ਇੱਕ ਹੋਈ ਕੋਰਟ 'ਚ ਗਏ ਆ ਕੋਰਟ 'ਚ ਸਾਰੀਆਂ ਚੀਜ਼ਾਂ ਨੇ ਅਸੀਂ ਤਾਂ ਤੁਸੀਂ ਕਹਿ ਰਹੇ ਹੋ ਕਿ ਐਕਸਪੋਜ਼ ਕਰਨ ਲਈ ਸੁਪਰੀਮ ਕੋਰਟ ਜਾਓ ਨਹੀਂ ਐਕਸਪੋਜ਼ ਸਾਰਾ ਕੁਝ ਹੈ ਉਹਦੇ 'ਚ ਵੀ ਇਹ ਨੀਂਹ ਰੱਖੀ ਕਿੱਥੋਂ ਗਈ ਪੰਜਾਬ 'ਚ ਅੱਤਵਾਦੀ ਨੀਂਹ ਕਿੱਥੋਂ ਰੱਖੀ ਗਈ 84 ਦੇ ਦੰਗੇ ਕਿਉਂ ਹੋਏ 84 ਦੇ ਦੰਗਿਆਂ ਦੀਆਂ ਫਾਈਲਾਂ ਇੰਨੀ ਦੇਰ ਤੱਕ ਕਿਉਂ ਦੱਬੀਆਂ ਗਈਆਂ ਅਸੀਂ ਪੋਲੀਟੀਸ਼ੀਅਨ ਕੀ ਕਰਦੇ ਰਹੇ ਲੁੱਚਾ ਸੌਦਾ ਕਿੰਨਾ ਨੇ ਤਿਆਰ ਕੀਤਾ ਲੁੱਚਾ ਸੌਦਾ ਦੇ ਖਿਲਾਫ਼ ਕਾਰਵਾਈ ਕਿਉਂ ਨਹੀਂ ਹੋਈ ਪੰਜਾਬ ਦੇ ਵਿੱਚ ਦੁਬਾਰਾ ਹਾਲਾਤ ਖਰਾਬ ਇਹ ਸਾਰੀਆਂ ਚੀਜ਼ਾਂ ਆਣਗੀਆਂ ਪੋਲੀਟੀਕਲ ਟੈਰਰਿਜ਼ਮ ਉਹ ਟੈਰਰਿਜ਼ਮ ਤੋਂ ਜ਼ਿਆਦਾ ਖਤਰਨਾਕ ਹੈ ਮੈਂ ਕਈ ਵਾਰੀ ਕਹਿੰਦਾ ਮੈਂ ਬੰਬਾਂ ਗੋਲੀਆਂ ਮੌਤ ਤੋਂ ਨਹੀਂ ਹਾਰਿਆ ਮੌਤ ਮੇਰੀ ਦੋਸਤ ਹੈ ਮੈਂ ਹਾਰਿਆ ਤੇ ਰਾਜਨੀਤਿਕ ਆਤੰਕਵਾਦ ਤੋਂ ਹਾਰਿਆ ਔਰ ਮੈਨੂੰ ਫਕਰ ਹੈ ਕਹਿਣ ਤੇ ਵੀ ਮੈਂ ਪੋਲੀਟੀਕਲ ਟੈਰਰਿਜ਼ਮ ਤੋਂ ਹਾਰਿਆ ਇਹ 'ਚ ਮੈਨੂੰ ਕੋਈ ਮੈਂ ਜਿੱਤਿਆ ਨਾ ਪੋਲੀਟੀਕਲ ਟੈਰਰਿਜ਼ਮ ਤੋਂ ਹਾਰਿਆ ਮੌਤ ਤੋਂ ਕਿੱਥੋਂ ਹਾਰਿਆ ਮੌਤ ਤੋਂ ਮੇਰੀ ਦੋਸਤ ਅੱਜ ਨਹੀਂ ਕੱਲ੍ਹ ਹੈ ਜੇ ਮੈਂ ਤਿਆਰ ਖੜਾ ਐਮ ਐਸ ਮਿੱਤਾ ਹੋਰੀ ਕਹਿ ਰਹੇ ਕਿ ਪੋਲੀਟੀਕਲ ਟੈਰਰਿਜ਼ਮ ਐਕਸਪੋਜ਼ ਜਿਹੜਾ ਬਕਾਇਦਾ ਤੌਰ ਤੇ ਕੀਤਾ ਜਾਏਗਾ ਔਰ ਸਾਫ਼ ਹੈ ਕਿ ਜਿਸ ਤਰੀਕੇ ਦੇ ਨਾਲ ਪਾਰਟੀਆਂ ਵੱਖੋ ਵੱਖ ਪੁੱਲਰ ਮਾਮਲੇ ਦੇ ਵਿੱਚ ਸਾਹਮਣੇ ਆ ਰਹੀਆਂ ਨੇ ਇਸ ਨੂੰ ਵੀ ਐਕਸਪੋਜ਼ ਕੀਤਾ ਜਾਏਗਾ ਐਮ ਐਸ ਬਿੱਟਾ ਹੋਰਾਂ ਦਾ ਕਹਿਣਾ ਹੈ ਕੈਮਰਾਮੈਨ ਪ੍ਰਹਲਾਦ ਦੇ ਨਾਲ ਪੰਕਜ ਕਪਾਹੀ ਨਿਊਜ਼ 18 ਦਿੱਲੀ